ਸ੍ਰੀ ਭੈਣੀ ਸਾਹਿਬ ਦੀ ਤਸਵੀਰ ਖਿੱਚੀ ਹੈ ਆਪਣੇ ਕੈਮਰੇ ਰਾਹੀਂ ਜੋਗਿੰਦਰ ਬਾਲ ਜੀ ਸੇਵਕ ਔਰ ਇਸ ਨਜ਼ਰ ਵਿੱਚ ਕਿਹੜੇ ਕਿਹੜੇ ਪਹਿਲੂ ਨਾਮਧਾਰੀ ਇਤਿਹਾਸ ਦੇ ਉਹ ਤੁਹਾਡੇ ਸਾਹਮਣੇ ਪੇਸ਼ ਕਰਨਗੇ ਇਹ ਤੁਸੀਂ ਉਹਨਾਂ ਕੋਲ ਸੁਣੋ ਸੇਵਕ ਜੀ ਨਦੂ ਦਾ ਪਿਛੋਕੜ ਬ੍ਰਹਮ ਜੀ ਨੇ ਦੱਸ ਦਿੱਤਾ ਮੈਂ ਜੋ ਸਤਰਾਂ ਲੈ ਕੇ ਆਇਆ ਉਹ ਤੁਹਾਡੇ ਕਰਮਾਂ ਚ ਰੱਖ ਰਿਹਾ ਉਸ ਤੋਂ ਪਹਿਲਾਂ ਦੋ ਸ਼ੇਰ ਮੈਂ ਤੁਹਾਡੀਆਂ ਦੇ ਕਰਮਾਂ ਸੱਜਣ ਕਰਾਂ ਕੀ ਸ਼ਾਨ ਬਿਆਨ ਤੇਰੀ ਸੱਜਣ ਕਰਾਂ ਕੀ ਸ਼ਾਨ ਬਿਆਨ ਤੇਰੀ ਤੇਰੀ ਬਾਤ ਮਿਲਦੀ ਹਰ ਇੱਕ ਬਾਤ ਵਿੱਚੋਂ ਸੱਜਣ ਕਰਾਂ ਕੀ ਸ਼ਾਨ ਬਿਆਨ ਤੇਰੀ ਤੇਰੀ ਬਾਤ ਮਿਲਦੀ ਹਰ ਇੱਕ ਬਾਤ ਵਿੱਚੋਂ ਤੋ ਸਿੰਪਲ ਫੁੱਲ ਹਾਂ ਮੈਂ ਨਹੀਂ ਮਹਿਕ ਸਕਿਆ ਦੱਸਾਂ ਆਪਣੀ ਕੀ ਔਕਾਤ ਵਿੱਚੋਂ ਔਰ ਤੇਰੀ ਪਿਆਰ ਨੇ ਦਿਲ ਵਿੱਚ ਘਰ ਕੀਤਾ ਤੂੰ ਹੀ ਭੁੜਕਣਾ ਮੇਰੇ ਜਜ਼ਬਾਤ ਵਿੱਚੋਂ ਪਤਾ ਕੁਝ ਨਹੀਂ ਕਿ ਮੈਨੂੰ ਕੀ ਹਾਂ ਮੈਂ ਪਰ ਹਾਂ ਸਾਥੀਆਂ ਮੈਂ ਤੇਰੀ ਦਾਤ ਵਿੱਚੋਂ ਪਤਾ ਕੁਝ ਨਹੀਂ ਕਿ ਮੈਨੂੰ ਕੀ ਹਾਂ ਮੈਂ ਪਰ ਹਾਂ ਸਾਥੀਆਂ ਮੈਂ ਤੇਰੀ ਦਾਤ ਵਿੱਚੋਂ ਖੁੱਲਾ ਮਾਣੀਆਂ ਭਰੀਆਂ ਉਡਾਰੀਆਂ ਕਈ ਤੇਰੇ ਇਸ ਜਹਾਨ ਵਿੱਚ ਤੰਗੀ ਕੋਈ ਨੀ ਖੁੱਲਾ ਮਾਣੀਆਂ ਭਰੀਆਂ ਉਡਾਰੀਆਂ ਕਈ ਤੇਰੇ ਇਸ ਜਹਾਨ ਵਿੱਚ ਤੰਗੀ ਕੋਈ ਨੀ ਘੁੰਮਦਾ ਰਿਹਾ ਮੈਂ ਆਪਾਂ ਨਹੀਂ ਜਾਣ ਸਕਿਆ ਮੈਨੂੰ ਘਰੇ ਪਹੁੰਚਾ ਦੇ ਤੰਗੀ ਕੋਈ ਨੀ ਆਪਣੇ ਪਿਆਰ ਦੇ ਰੰਗ ਵਿੱਚ ਰੰਗ ਮੈਨੂੰ ਸੱਜਣਾ ਜੇ ਪਿਆਰ ਵਿੱਚ ਰੰਗੀ ਕੋਈ ਨੀ ਔਰ ਤੇਰੇ ਕੋਲੋਂ ਮੈਂ ਤੈਨੂੰ ਹੀ ਮੰਗਦਾ ਹਾਂ ਤੇਰੀ ਦੁਨੀਆਂ ਦੀ ਨਿਹਮਤ ਚੰਗੀ ਕੋਈ ਨੀ ਤੇਰੇ ਕੋਲੋਂ ਮੈਂ ਤੈਨੂੰ ਹੀ ਮੰਗਦਾ ਹਾਂ ਤੇਰੀ ਦੁਨੀਆਂ ਦੀ ਨਿਹਮਤ ਚੰਗੀ ਕੋਈ ਨੀ ਸ਼ਰਮਾ ਦਾ ਹੁਣ ਜਨਾਬ ਪਹਿਲੀ ਦਫ਼ਾ ਮੈਨੂੰ ਜ਼ਿੰਦਗੀ ਦੇ ਵਿੱਚ ਭੈਣ ਸਾਹਿਬ ਦੇ ਦਰਸ਼ਨ ਹੋਏ ਪਿੱਛੇ ਚਾਰ ਪੰਜ ਮਹੀਨੇ ਦੀ ਗੱਲ ਆ ਉਸ ਤੋਂ ਬਾਅਦ ਮੈਂ ਜਾ ਕੇ ਨਜ਼ਮ ਲਿਖੀ ਆ ਨਜ਼ਮ ਕੁਝ ਨਵੇਂ ਅੱਖਰ ਹਨ ਤੁਸੀਂ ਪ੍ਰਵਾਨ ਕਰ ਲੈਣੇ ਉਹਨਾਂ ਦੇ ਵਿਚਾਰਾਂ ਵੱਲ ਜਾਣਾ ਮੇਰੇ ਕੋਚੇ ਕੋਲ ਮਾਣਨਾ ਜਾਣਾ ਭੈਣੀ ਸਾਹਿਬ ਦੀ ਧਰਤੀ ਪੂਜੋ ਜਿਸ ਧਰਤੀ ਨੇ ਰੱਖ ਵਿਖਾਲੀ ਭੈਣੀ ਸਾਹਿਬ ਦੀ ਧਰਤੀ ਪੂਜੋ ਜਿਸ ਧਰਤੀ ਨੇ ਰੱਖ ਵਿਖਾਲੀ ਜਿਸ ਮਿੱਟੀ ਚੋਂ ਗੈਰ ਤੁਰਗੀ ਜਿਸਨੇ ਜ਼ੁਲਮ ਦੀ ਮਿੱਟੀ ਵਾਲੀ ਭੈਣੀ ਸਾਹਿਬ ਦੀ ਧਰਤੀ ਪੂਜੋ ਜਿਸ ਧਰਤੀ ਨੇ ਰੱਖ ਵਿਖਾਲੀ ਜਿਸ ਮਿੱਟੀ ਚੋਂ ਗੈਰ ਤੁਰਗੀ ਜਿਸਨੇ ਜ਼ੁਲਮ ਦੀ ਮਿੱਟੀ ਵਾਲੀ ਜਿਸ ਧਰਤੀ ਚੋਂ ਉੱਠ ਕੇ ਦਰਿਆ ਸੂਰਜ ਦੀ ਅੱਖ ਅੰਨੀ ਕੀਤੀ ਸ਼ਿਵਜੀ ਵਾਂਗ ਜਿਨ੍ਹਾਂ ਨੇ ਦੇਖੋ ਹੱਸ ਕੇ ਜ਼ਹਿਰ ਸਮੇਂ ਦੀ ਪੀਤੀ ਸ਼ਿਵਜੀ ਵਾਂਗ ਜਿਨ੍ਹਾਂ ਨੇ ਦੇਖੋ ਹੱਸ ਕੇ ਜ਼ਹਿਰ ਸਮੇਂ ਦੀ ਪੀਤੀ ਔਰ ਕਲਯੁਗ ਦੇ ਵਿੱਚ ਸ਼੍ਰੀ ਰਾਮ ਨੇ ਸ਼੍ਰੀ ਰਾਮ ਨੇ ਜਿਸ ਧਰਤੀ ਤੇ ਰਾਮ ਸਿੰਘ ਦਾ ਰੂਪ ਬਤਾਇਆ ਜਾਂ ਸਿੰਦਰ ਗੋਪਾਲ ਕਨਹਿਆ ਮੁੜ ਕੇ ਗਊਆਂ ਚਾਰ ਨਾ ਆਇਆ ਜਾਂ ਫਿਰ ਗੱਜ ਦੇ ਫੰਦ ਛੁਡਾਵਣ ਜਾਂ ਫਿਰ ਗੱਜ ਦੇ ਫੰਦ ਛੁਡਾਵਣ ਗਰੜ ਦੀ ਆ ਗਈ ਹੈ ਸਵਾਰੀ ਨਰਸਿੰਘ ਜਾਂ ਹਰਨਾਕਸ਼ ਦੇ ਲਈ ਚੱਲ ਕੇ ਆਇਆ ਹੈ ਤਿਪਰਾਰੀ ਜਾਂ ਗੁਰੂ ਨਾਨਕ ਮੁੜ ਕੇ ਆਇਆ ਮੋੜ ਨਹੀਂ ਜੀਵਨ ਦੇ ਧਾਰੇ ਜਾਂ ਫਿਰ ਕੇਸਗੜ੍ਹ ਦਾ ਮਾਹੀ ਲੈ ਕੇ ਆ ਗਿਆ ਪੰਜ ਪਿਆਰੇ ਔਰ ਛੇਤਰੋ ਉੱਗ ਪਈ ਊਸ਼ਾ ਦੀ ਲਾਲੀ ਮੇਰਾ ਹੋ ਮਜਬੂਰ ਗਿਆ ਸੀ ਮੁੜ ਕੇ ਹੋ ਗਈ ਤੱਕ ਸੁਹਾਗਣ ਜਿਸਦੀ ਮਾਂ ਸੰਦੂਰ ਪਿਆ ਸੀ ਮੁੜ ਕੇ ਹੋ ਗਈ ਤੱਕ ਸੁਹਾਗਣ ਜਿਸਦੀ ਮਾਂ ਸੰਦੂਰ ਪਿਆ ਸੀ ਔਰ ਦੂਸਰ ਹੈ ਰਾਮ ਸਿੰਘ ਸਤਪੁਰ ਨੇ ਕੀਤੇ ਜਿਸ ਧਰਤੀ ਤੇ ਚੋਜ ਨਿਆਰੇ ਜਿਸ ਧਰਤੀ ਨੂੰ ਚੁੰਮਣ ਦੇ ਲਈ ਸਹਿਤ ਰਹੇ ਅੰਮ੍ਰਿਤ ਦੇ ਤਾਰੇ ਉਸ ਧਰਤੀ ਮੈਨੂੰ ਸਤਿਗੁਰ ਰਾਮ ਸਿੰਘ ਦਾ ਉਸ ਧਰਤੀ ਵਿੱਚ ਨੂਰ ਜਾਪਦਾ ਜੋ ਹਿੰਦੀਆਂ ਲਈ ਕਾਸ਼ੀ ਕਾਬਾ ਜੋ ਮੁਸਾਂ ਲਈ ਤੂਰ ਜਾਪਦਾ ਸਤਿਗੁਰ ਰਾਮ ਸਿੰਘ ਦਾ ਮੈਨੂੰ ਉਸ ਧਰਤੀ ਵਿੱਚ ਨੂਰ ਜਾਪਦਾ ਜੋ ਹਿੰਦੀਆਂ ਲਈ ਕਾਸ਼ੀ ਕਾਬਾ ਜੋ ਮੁਸਾਂ ਲਈ ਤੂਰ ਜਾਪਦਾ ਆਪਣੇ ਲੰਘਾ ਉਸ ਮੁਸਫ਼ਰ ਕੀਤੀ ਆਦਿ ਚਿੱਤਰਕਾਰੀ ਨਾਮਧਾਰੀਏ ਪੈਦਾ ਕੀਤੇ ਸੱਚ ਦੇ ਆਸ਼ਟ ਦੇ ਪੁਜਾਰੀ ਔਰ ਸਾਜਿਆ ਉਸਨੇ ਖੰਤ ਖੰਤ ਖਾਲਸਾ ਤੋੜਨ ਲਈ ਕੜੀਆਂ ਜ਼ੰਜੀਰਾਂ ਸਾਜਿਆ ਉਸਨੇ ਖੰਤ ਖਾਲਸਾ ਤੋੜਨ ਲਈ ਕੜੀਆਂ ਜ਼ੰਜੀਰਾਂ ਸੁੱਚੇ ਲਹੂ ਨਾ ਚਿੱਤਰੀਆਂ ਜੋ ਆਓ ਦਿਖਾਵਾਂ ਕੁਝ ਤਸਵੀਰਾਂ ਦੇਖੋ ਚੱਕ ਜਨਾਬ ਫਿਰ ਅੰਮ੍ਰਿਤਸਰ ਕੁਝ ਮੁਸੱਬਰ ਸਿਰ ਦੀ ਕਲਮ ਬਣਾ ਕੇ ਉੱਠੇ ਫਿਰ ਅੰਮ੍ਰਿਤਸਰ ਕੁਝ ਮੁਸੱਬਰ ਸਿਰ ਦੀ ਕਲਮ ਬਣਾ ਕੇ ਉੱਠੇ ਗੁੱਜਰਾਂ ਦੇ ਲਈ ਅਜਿਹਾ ਹੀ ਹੁੰਦਾ
ਜਿਹੜੇ ਰੂਪ ਬਟਾ ਕੇ ਉੱਠੇ ਔਰ ਸਿਮਰਿਆ ਵੀ ਸਤਿਗੁਰ ਆਪਣਾ ਘਰ ਵਿਚ ਮੈਂ ਤੇ ਮਤੇ ਪਕਾਏ ਗਊਆਂ ਦੇ ਹਥਿਆਰੇ ਬੁੱਚੜ ਰਾਤੋ ਰਾਤ ਹੀ ਪਾਰ ਬੁਲਾਏ ਫਿਰ ਸਤਿਗੁਰ ਕੋਲ ਭੈਣੀ ਪੁੱਜੇ ਸਤਿਗੁਰ ਕੀਤੇ ਜਦੋਂ ਇਸ਼ਾਰੇ ਧਰਮ ਉਤੋਂ ਕੁਰਬਾਨ ਹੋਣ ਲਈ ਫਿਰ ਮੁੜ ਆਏ ਗੁਰੂ ਦੁਲਾਰੇ ਹੋ ਗਏ ਪੇਸ਼ ਅਦਾਲਤ ਅੰਦਰ ਆਪਣਾ ਜੁਰਮ ਕਬੂਲ ਕਰ ਲਿਆ ਅਸੀਂ ਵੱਡੇ ਹਥਿਆਰੇ ਬੁੱਚੜ ਆਪਣਾ ਮਾਲ ਵਸੂਲ ਕਰ ਲਿਆ ਔਰ ਹਰੀ ਮੰਦਰ ਦੀ ਬੇਅਦਗੀ ਦਾ ਅਸੀਂ ਵੀ ਹਰੀ ਮੰਦਰ ਦੀ ਬੇਅਦਗੀ ਦਾ ਅਸੀਂ ਵੀ ਕਰਜ਼ ਚੁਕਾ ਦਿੱਤਾ ਹੈ ਸੁੱਖਾ ਸਿੰਘ ਦੇ ਵਾਂਗ ਅਸੀਂ ਵੀ ਰੰਗਣਾ ਤਾਈ ਚਟਕਾ ਦਿੱਤਾ ਹੈ ਔਰ ਸਾਨੂੰ ਚੜਿਆ ਚਾਓ ਵਰਨ ਦਾ ਮਰੀਏਪੁਰ ਦੇ ਦੁਆਰੇ ਉੱਤੇ ਗੰਗਾ ਵਿੱਚ ਫੁੱਲ ਤਾਰਨ ਆਏ ਹਾਂ ਸਤਿਗੁਰ ਦੇ ਇਸ਼ਾਰੇ ਉੱਤੇ ਗੰਗਾ ਵਿੱਚ ਫੁੱਲ ਤਾਰਨ ਆਏ ਹਾਂ ਸਤਿਗੁਰ ਦੇ ਇਸ਼ਾਰੇ ਉੱਤੇ ਔਰ ਨੰਗੀ ਹੋਈ ਅੰਗਰੇਜ਼ ਦੀ ਨੀਤੀ ਗੋਰਾ ਸੁੱਟ ਕੇ ਦੰਗ ਹੋ ਗਿਆ ਉਸਦੇ ਮੂੰਹ ਤੇ ਸਿੱਕਰੀ ਜੰਮ ਗਈ ਊਣੀ ਵਰਗਾ ਲੰਘ ਹੋ ਗਿਆ ਔਰ ਟੋਲਕੀਆਂ ਛੈਣੇ ਖੜਕਾਉਂਦੇ ਕੂਕਦੇ ਆਏ ਦੇਸ਼ ਪੁਜਾਰੀ ਨਾਮ ਬਾਣੀ ਵਿੱਚ ਰੱਤੇ ਹੋਏ ਬੁੱਕ ਬੁੱਕ ਨੈਣੀ ਭਰੀ ਖਮਾਰੀ ਗੋਰਾ ਦੇਖ ਕੇ ਸਭ ਦੇ ਮੁਕਦੇ ਈਸਾ ਵਰਗੇ ਨੂਰ ਜਾਪਦੇ ਪਿੱਪਾਂ ਦੇ ਨਾਲ ਪੀਂਘਾਂ ਪਈਆਂ ਝੂਠ ਰਹੇ ਮਨਸੂਰ ਜਾਪਦੇ ਆਪਣੇ ਲੋਕ ਨਾਲ ਦੇਸ਼ ਪੁਜਾਰੀ ਲਿਖਿਆ ਨੇ ਨਵੀਆਂ ਤਕਦੀਰਾਂ ਗੁਰੂ ਵਾਲੇ ਬਖਸ਼ਿਸ਼ ਕੀਤੀ ਆਹ ਦੁਖਾਵਾਂ ਕੁਝ ਤਸਵੀਰਾਂ ਇੰਨੀ ਵਾਲੇ ਬਖਸ਼ਿਸ਼ ਕੀਤੀ ਆਹ ਦੁਖਾਵਾਂ ਕੁਝ ਤਸਵੀਰਾਂ ਨਵੇਂ ਸ਼ਬਦ ਹੋਣ ਕਰਕੇ ਇੱਕ ਗਲਾ ਵੀ ਮੇਰਾ ਸਾਥ ਨਹੀਂ ਦਿੰਦਾ ਜੇ ਤੁਸੀਂ ਮੇਰਾ ਸਾਥ ਦੇਣਾ ਫਿਰ ਬੁਲਾ ਲਵੋ ਮਲੇਰ ਕੋਟਲੇ ਫੇਰ ਮੁਸੱਬਰਾਂ ਇੱਕ ਹੋਰ ਤਸਵੀਰ ਬਣਾਈ ਮਲੇਰ ਕੋਟਲੇ ਫੇਰ ਮੁਸੱਬਰਾਂ ਇੱਕ ਹੋਰ ਤਸਵੀਰ ਬਣਾਈ ਜਿਸਦਾ ਸੁਹਾ ਰੰਗ ਦੇਖ ਕੇ ਦੰਗ ਹੋ ਗਈ ਗੋਰੀ ਸ਼ਾਹੀ ਦਿਲ ਗਈ ਮੰਡਲ ਵਿੱਚ ਕੁਰਸੀ ਗੋਰਾ ਗਈ ਮਾਨ ਡੋਲਿਆ ਸਾਮਰਾਜ ਦੇ ਪੈਰਾਂ ਥੱਲੇ ਧਰਤੀ ਦੇ ਅਸਮਾਨ ਡੋਲਿਆ ਔਰ ਨਾਮ ਧਾਰੀਏ ਨਾਮ ਪਾਣੀ ਦੇ ਰੰਗ ਵਿੱਚ ਆਜ ਤਿਰੰਗੇ ਦਿਸਦੇ ਧਰਕੇ ਸੀਸ ਤਰੀ ਦੇ ਉੱਤੇ ਯਾਰ ਦੀ ਗਲੀ ਚੋਂ ਲੰਘੇ ਦਿਸਦੇ ਐਨ ਹੱਕ ਪੁਕਾਰਨ ਵਾਲੇ ਹੱਕ ਲਈ ਹੋਕੇ ਮਾਰੀ ਜਾਂਦੇ ਆਪਣੀ ਰੱਤ ਵਿੱਚ ਡੁੱਬ ਕੇ ਸਿੱਕੀ ਦੇਸ਼ ਦਾ ਬੇੜਾ ਤਾਰੀ ਜਾਂਦੇ ਇੱਥੇ ਸੁਣੋ ਜੀ ਕਰ ਫੁੱਲ ਕਵਲ ਦੇ ਉੱਗੇ ਚਿੱਟੇ ਵਸਤਰ ਪਾ ਕੇ ਆਏ ਸਾਮਰਾਜ ਅੰਗਰੇਜ਼ ਦੇ ਜਿੰਨਾ ਪੈਰਾਂ ਹੇਠਾਂ ਯਾਰ ਵਿਛਾਏ ਆਜ਼ਾਦੀ ਦੀ ਸ਼ਮਾ ਦੇ ਆਜ ਸੜਨੇ ਲਈ ਆ ਗਿਆ ਪਰਵਾਨੇ ਜਿਨ੍ਹਾਂ ਨੂੰ ਤੱਕ ਕੇ ਦੁਨੀਆਂ ਅੰਦਰ ਦਾਨਸ਼ਵਰ ਹੋ ਗਏ ਜੀਵਨ ਨੇ ਔਰ ਰਾਮ ਸਿੰਘ ਸਤਿਗੁਰ ਦੀ ਬਖਸ਼ਿਸ਼ ਰੰਗ ਸ਼ਹੀਦੀ ਚੜੇ ਹੋਏ ਨੇ ਇੱਟਾਂ ਰੱਖ ਕੇ ਪੈਰਾਂ ਥੱਲੇ ਤੋਪਾਂ ਅੱਗੇ ਖੜੇ ਹੋਏ ਨੇ ਔਰ ਦੂਸਰਾ ਸੂਹਾ ਹੋ ਗਿਆ ਧਰਤੀ ਅੰਬਰ ਤੇਰਖਾਂ ਖੂਨ ਬਰੂਹੀ ਚੋ ਗਏ ਹਵਾ ਝੁੱਟੀ ਬੋਟੀ ਬੋਟੀ ਆਸ਼ਟ ਪੁਰਜਾ ਪੁਰਜਾ ਹੋ ਗਏ ਔਰ ਇੱਕ ਸ਼ਰਾ ਕੇ ਇਨਕਲਾਬ ਬਲਵਾਨ ਹੋ ਗਿਆ ਇਨਕਲਾਬ ਨੇ ਸ਼ਕਲ ਮਿਟਾ ਲਈ ਸ਼ਾਂਤੀ ਵਿੱਚੋਂ ਕ੍ਰਾਂਤੀ ਉੱਗੀ ਮਾੜਾ ਮਿੱਤਰ ਬਾਹਰ ਸਵਾਲ ਮਿਹਰਬਾਨੀ ਨਾਲ ਜੀ ਕਰ ਫੁੱਲ ਕਵਲ ਦੇ ਉੱਗੇ ਚਿੱਟੇ ਵਸਤਰ ਪਾ ਕੇ ਆਏ ਸਾਮਰਾਜ ਅੰਗਰੇਜ਼ ਦੇ ਜਿੰਨਾ ਪੈਰਾਂ ਹੇਠਾਂ ਯਾਰ ਵਿਛਾਏ ਆਜ਼ਾਦੀ ਦੀ ਸ਼ਮਾ ਦੇ ਆਜ ਸੜਨੇ ਲਈ ਆ ਗਏ ਪਰਵਾਨੇ ਜਿਨ੍ਹਾਂ ਨੂੰ ਤੱਕ ਦੁਨੀਆਂ ਅੰਦਰ ਦਾਨਸ਼ਵਰ ਹੋ ਗਏ ਦੀਵਾਨੇ ਰਾਮ ਸਿੰਘ ਸਤਿਗੁਰ ਦੀ ਬਖਸ਼ਿਸ਼ ਰੰਗ ਸ਼ਹੀਦੀ ਚੜੇ ਹੋਏ ਨੇ ਇੱਟਾਂ ਰੱਖ ਕੇ ਪੈਰਾਂ ਥੱਲੇ ਤੋਪਾਂ ਅੱਗੇ ਖੜੇ ਹੋਏ ਨੇ ਔਰ ਸੂਹਾ ਹੋ ਗਿਆ ਧਰਤੀ ਅੰਬਰ ਤੇਰਖਾਂ ਖੂਨ ਬਰੂਹੀ ਚੋ ਗਏ ਹਵਾ ਚੁੱਟ ਗਈ ਬੋਟੀ ਬੋਟੀ ਆਸ਼ਟ ਪੁਰਜਾ ਪੁਰਜਾ ਹੋ ਗਏ ਇਨਕਲਾਬ ਬਲਵਾਨ ਹੋ ਗਿਆ ਇਨਕਲਾਬ ਨੇ ਸ਼ਕਲ ਬਟਾ ਲਈ ਸ਼ਾਂਤੀ ਵਿੱਚੋਂ ਕ੍ਰਾਂਤੀ ਕੀ ਮਾਲਾ ਨੇ ਤਲਵਾਰ ਚਬਾ ਲਈ ਔਰ ਲੀਰਾ ਲੀਰਾ ਹੋ ਗਏ ਆਸ਼ਟ ਸਿੱਧਕ ਹੋਣ ਨਹੀਂ ਦਿੱਤਾ ਲੀਰਾ ਦੇਸ਼ ਧਰਮ ਸਿੱਖੀ ਦੀਆਂ ਸੂਚਕ ਆਹ ਦਿਖਾਵਾਂ ਕੁਛ ਤਸਵੀਰਾਂ ਦੇਸ਼ ਧਰਮ ਸਿੱਖੀ ਦੀਆਂ ਸੂਚਕ ਆਹ ਦਿਖਾਵਾਂ ਕੁਛ ਤਸਵੀਰਾਂ ਇੱਕ ਹੋਰ ਅੰਤ ਚਾਹੀ ਹੈ ਜਨਾਬ ਇੱਕ ਹੋਰ ਨਿੱਕਾ ਚਿੱਤਰਕਾਰ ਹੈ ਜਿਸ ਦੀ ਹੈ ਤਸਵੀਰ ਮੇਰਾ ਦੀ ਇੱਕ ਹੋਰ ਨਿੱਕਾ ਚਿੱਤਰਕਾਰ ਹੈ ਜਿਸ ਦੀ ਹੈ ਤਸਵੀਰ ਮੇਰਾ ਦੀ ਕੇਸਾਂ ਦੇ ਵਿੱਚ ਕਾਲੀਆਂ ਰਾਤਾਂ ਸੁਖੜੇ ਤੇ ਸੂਰਜ ਮਿਲਦਾ ਕੇਸਾਂ ਦੇ ਵਿੱਚ ਇੱਕ ਹੋਰ ਨਿੱਕਾ ਚਿੱਤਰਕਾਰ ਹੈ ਜਿਸ ਦੀ ਹੈ ਤਸਵੀਰ ਮੇਰਾ ਦੀ ਕੇਸਾਂ ਦੇ ਵਿੱਚ ਕਾਲੀਆਂ ਰਾਤਾਂ ਮੁਖੜੇ ਤੇ ਸੂਰਜ ਦੀ ਲਾਲੀ ਬਾਰਾਂ ਬਵਰੇ ਦੀ ਨਿੱਕੀ ਉਮਰਾ ਬਾਰਾਂ ਬਰੇ ਦੀ ਨਿੱਕੀ ਉਮਰਾ ਬਾਵਨ ਦਾ ਅਵਤਾਰ ਆ ਗਿਆ ਗੋਪੀਆਂ ਦੇ ਮੈਂ ਰਾਤ ਰਚਾਂਦਾ ਜਾਂ ਫਿਰ ਕ੍ਰਿਸ਼ਨ ਮਰਾਰ ਆ ਗਿਆ ਔਰ ਜਾਂ ਫਿਰ ਧਰੂਵ ਪ੍ਰਹਲਾਦ ਦਾ ਹਾਣੀ ਜਾਂ ਫਿਰ ਮੁੜ ਹਕੀਕਤ ਆਇਆ ਜਾਂ ਫਿਰ ਧਰੂਵ ਪ੍ਰਹਲਾਦ ਦਾ ਹਾਣੀ ਜਾਂ ਫਿਰ ਹਕੀਕਤ ਆਇਆ ਗੋਰਾ ਵਰਤੇ ਫਤਿਹ ਸਿੰਘ ਨੇ ਜਾਂ ਫਿਰ ਦੂਜਾ ਰੂਪ ਬਟਾਇਆ ਗੋਰਾ ਉਸਨੂੰ ਆਖਣ ਲੱਗਾ ਤੇਰੀ ਸੂਰਤ ਬੜੀ ਪਿਆਰੀ ਤੂੰ ਦੁਨੀਆਂ ਦੇ ਰੰਗ ਨਹੀਂ ਦੇਖੇ ਤੇਰੀ ਹੈ ਹਰ ਰੀਤ ਕੁਆਰੀ ਤੂੰ ਕਹਿ ਮੈਂ ਨਹੀਂ ਸੀ ਗੁਰੂ ਦਾ ਤੈਨੂੰ ਬੜੀ ਕਰਾ ਦੇਵਾਂਗਾ ਕਈ ਮੁਰੱਬੇ ਅਤੇ ਜਗੀਰਾਂ ਤੇਰੇ ਨਾਮ ਲਵਾ ਦੇਵਾਂਗਾ ਤਦ ਬਾਲਕ ਨੇ ਆਖਿਆ ਅੱਗੋਂ ਲਾਗੇ ਹੋ ਕੇ ਗੱਲ ਸੁਣ ਮੇਰੀ ਜਿਸ ਤਰ੍ਹਾਂ ਗੋਰਾ ਲਾਗੇ ਹੋਇਆ ਉਸਨੇ ਕੀਤੀ ਬੜੀ ਦਲੇਰੀ ਔਰ ਘੁੱਟ ਕੇ ਫੜ ਲਈ ਉਸਦੀ ਦਾੜੀ ਖਿੱਚ ਕੇ ਚੱਕ ਕੇ ਮਾਰਨ ਲੱਗਾ ਚੜਿਆ ਹੋਇਆ ਹਕੂਮਤ ਦਾ ਜੋ ਉਸਦਾ ਨਸ਼ਾ ਉਤਾਰਨ ਲੱਗਾ
और बेमुख अपने सतगुर को लो, मैं कदे नहीं होना मिलिया, मैं ते लगा डाक गुलामी लहू डोल के धोना मिलिया, और हुक्म मेरे माही का मैनू हुक्म ओदा पता नहीं सकता, नहीं ते तू कदे भी मिलिया बच के मेरे तो जा नहीं सकता। फिर उस अग खिड़े हुए फुल से टुट पईया पुन्नी शमशीर, जिक्र जिन्हों का करदा सेवक आओ दिखावा।